ਸਤਿ ਸ਼੍ਰੀ ਅਕਾਲ ਨਮਸਤੇ ਆਦਾਬ ਦੋਸਤੋ ਤਾਂ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube ਚੈਨਲ ਟੈਕੀ ਦਵਿੰਦਰ ਦੇ ਵਿੱਚ ਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੋਵੇਗਾ ਕਿ ਕੈਨੇਡਾ ਦੇ ਲਈ ਜੇ ਤੁਸੀਂ ਵੀਜ਼ਾ ਦੇ ਲਈ ਅਪਲਾਈ ਕਰ ਰਹੇ ਹੋ ਤਾਂ ਤੁਹਾਨੂੰ ਉਹਦੇ ਲਈ ਮੈਡੀਕਲ ਐਗਜ਼ਾਮੀਨੇਸ਼ਨ ਦੀ ਜ਼ਰੂਰਤ ਪੈਂਦੀ ਹੈ ਤੇ ਤੁਹਾਨੂੰ ਪਤਾ ਹੀ ਹੋਵੇਗਾ ਚੰਡੀਗੜ੍ਹ ਜਾਂ ਲੁਧਿਆਣਾ ਵਿੱਚ ਹੀ ਮੈਡੀਕਲ ਲਈ ਜੋ ਸਰਵਿਸਿਜ਼ ਨੇ ਅਵੇਲੇਬਲ ਨੇ ਤੇ ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਵੀ ਔਨਲਾਈਨ ਅਪਾਇੰਟਮੈਂਟ ਬੁੱਕ ਕਰ ਲਓ ਜੇ ਤੁਸੀਂ ਮੈਡੀਕਲ ਐਗਜ਼ਾਮੀਨੇਸ਼ਨ ਕਰਵਾਉਣਾ ਹੈ ਤਾਂ ਕਿਸ ਤਰੀਕੇ ਨਾਲ ਤੁਸੀਂ ਉਹ ਮੈਡੀਕਲ ਐਗਜ਼ਾਮੀਨੇਸ਼ਨ ਦੇ ਲਈ ਔਨਲਾਈਨ ਅਪਾਇੰਟਮੈਂਟਸ ਬੁੱਕ ਕਰ ਸਕਦੇ ਹੋ ਕਿਉਂਕਿ ਸਾਡੇ ਕੋਲ ਬਹੁਤ ਸਾਰੇ ਐਸੇ ਕਲੀਨਿਕਸ ਨੇ ਜਾਂ ਡਾਕਟਰ ਨੇ ਕਹਿ ਲਓ ਜਿਹੜੇ ਕਿ ਠੀਕ ਹੈ ਤੁਹਾਨੂੰ ਇਹ ਸਰਵਿਸ ਪ੍ਰੋਵਾਈਡ ਕਰਦੇ ਨੇ ਅਤੇ ਉਹਨਾਂ ਦੇ ਵਿੱਚੋਂ ਹੀ ਇੱਕ ਹੈ ਡਾਕਟਰ ਯੂ ਐਸ ਸਿੱਧੂ ਜੋ ਕਿ ਔਨਲਾਈਨ ਅਪਾਇੰਟਮੈਂਟ ਤੁਹਾਨੂੰ ਦਿੰਦੇ ਨੇ ਜੇ ਤੁਸੀਂ ਮੈਡੀਕਲ ਲਈ ਮੈਡੀਕਲ ਐਗਜ਼ਾਮੀਨੇਸ਼ਨ ਲਈ ਉਹਨਾਂ ਦੇ ਕਲੀਨਿਕ 'ਚ ਜਾਣਾ ਚਾਹੁੰਦੇ ਹੋ ਅਤੇ ਉੱਥੋਂ ਮੈਂ ਕਾਲ ਕੀਤੀ ਸੀ ਤਾਂ ਉੱਥੋਂ ਪਤਾ ਲੱਗਾ ਕਿ ਉਹਨਾਂ ਨੇ ਇੱਕ ਸਾਈਟ ਦੱਸੀ ਹੈ ਸਾਨੂੰ ਜੋ ਕਿ ਹੈ clinicludhiana.in ਅਤੇ ਇਸ ਸਾਈਟ 'ਤੇ ਜਾ ਕੇ ਤੁਹਾਨੂੰ ਕੀ ਕਰਨਾ ਪਏਗਾ ਸਭ ਤੋਂ ਪਹਿਲਾਂ ਆਪਣਾ ਅਕਾਊਂਟ ਰਜਿਸਟਰ ਕਰਨਾ ਪਏਗਾ ਅਤੇ ਫਿਰ ਹੀ ਤੁਸੀਂ ਕੀ ਕਰ ਸਕਦੇ ਹੋ ਇੱਥੇ ਲਿਖਿਆ ਹੋਇਆ ਸਪੈਸ਼ਲੀ ਕੈਨੇਡਾ ਮੈਡੀਕਲ ਐਗਜ਼ਾਮੀਨੇਸ਼ਨ ਲਈ ਹੀ ਇਹ ਹੈ ਅਤੇ ਸਭ ਤੋਂ ਪਹਿਲਾਂ ਸਾਨੂੰ ਕਰਨਾ ਪਏਗਾ ਸਾਈਨਅਪ ਅਤੇ ਸਾਈਨਅਪ ਦੇ ਵਿੱਚ ਛੋਟਾ ਜਿਹਾ ਫੋਰਮ ਹੈ ਜਿਸ ਦੇ ਵਿੱਚ ਆਪਣੀ ਸਹੀ ਇਨਫੋਰਮੇਸ਼ਨ ਆਪਾਂ ਨੇ ਫਿਲ ਕਰਨੀ ਹੈ ਆਪਾਂ ਇਹਦੇ ਵਿੱਚ ਕੀ ਕਰਦੇ ਹਾਂ ਆਪਣੀ ਇਨਫੋਰਮੇਸ਼ਨ ਫਿਲ ਕਰਦੇ ਹਾਂ ਠੀਕ ਹੈ ਬਿਲਕੁਲ ਸਹੀ ਇਨਫੋਰਮੇਸ਼ਨ ਪਾਣੀ ਹੈ ਇਹਦੇ ਵਿੱਚ ਠੀਕ ਹੈ ਇੱਥੇ ਮੋਬਾਈਲ ਨੰਬਰ ਵੀ ਬਿਲਕੁਲ ਠੀਕ ਵਾਲਾ ਅਤੇ ਇੱਕ ਈਮੇਲ ਆਈ ਡੀ ਤੁਹਾਨੂੰ ਪਾਣੀ ਪਏਗੀ ਇਹਦੇ ਵਿੱਚ ਅਤੇ ਪਾਸਵਰਡ ਅਤੇ ਇੱਥੇ ਮੈਂ ਸਾਈਨ ਅਪ ਬਟਨ 'ਤੇ ਕਲਿੱਕ ਕਰਦਾ ਅਤੇ ਤੁਸੀਂ ਦੇਖ ਸਕਦੇ ਹੋ ਆਪਣੇ ਆਪ ਇਹ ਕੀ ਹੋ ਗਿਆ ਹੈ ਲੌਗਇਨ ਹੋ ਗਿਆ ਹੈ ਅਤੇ ਬਸ ਅਗਲਾ ਕੰਮ ਹੈ ਅਪੁਆਇੰਟਮੈਂਟ ਬੁੱਕ ਕਰਨ ਦਾ ਇੱਥੇ ਆਪਾਂ ਨੇ ਕਲਿੱਕ ਕਰਨਾ ਹੈ ਬੁੱਕ ਅਪੁਆਇੰਟਮੈਂਟ 'ਤੇ ਅਤੇ ਇਸ ਤੋਂ ਬਾਅਦ ਚੂਜ਼ ਕਰਨੀ ਹੈ ਸਿਰਫ ਡੇਟ ਅਤੇ ਤੁਸੀਂ ਦੇਖੋਗੇ ਕਿ ਜਦੋਂ ਵੀ ਕਿਸੇ ਡੇਟ 'ਤੇ ਕਲਿੱਕ ਕਰਦੇ ਹਾਂ ਜੇ ਤਾਂ ਉਸ ਦਿਨ ਦੀ ਡੇਟ ਅਵੇਲੇਬਲ ਮੀਨਜ਼ ਉਸ ਦਿਨ ਦੀ ਸਲੋਟ ਅਵੇਲੇਬਲ ਹੋਈ ਤਾਂ ਇੱਥੇ ਟਾਈਮ ਸਲੋਟਸ ਆ ਜਾਂਦੀ ਹੈ ਤਾਂ ਮੈਂ ਇੱਥੇ ਕਲਿੱਕ ਕਰਕੇ ਦੇਖਦਾ ਹਾਂ ਲਗਭਗ ਮੈਂ ਪਹਿਲਾਂ ਵੀ ਬੁੱਕ ਕਰਕੇ ਦੇਖਿਆ ਸੀ ਟਾਈਮ ਸਲੋਟਸ ਅਵੇਲੇਬਲ ਨਹੀਂ ਸੀ ਅਤੇ ਤੁਸੀਂ ਸੰਡੇ ਦੀ ਬੁੱਕ ਕਰਨ ਦੀ ਕੋਸ਼ਿਸ਼ ਕਰੋਗੇ ਸੰਡੇ ਨੂੰ ਟਾਈਮ ਸਲੋਟ ਤਾਂ ਸਾਰੀਆਂ ਦਿਖਾ ਰਿਹਾ ਹੈ ਪਰ ਜੇ ਤੁਸੀਂ ਸਬਮਿਟ ਕਰਦੇ ਹੋ ਤਾਂ ਡਾਕਟਰ ਦੀ ਅਨਅਵੇਲੇਬਿਲਿਟੀ ਦਿਖਾ ਰਿਹਾ ਹੈ ਕਿ ਡਾਕਟਰ ਸੰਡੇ ਨੂੰ ਅਵੇਲੇਬਲ ਨਹੀਂ ਹੈ ਇਸੇ ਤਰੀਕੇ ਨਾਲ ਸਾਰੀਆਂ ਡੇਟਸ ਮੈਂ ਚੈੱਕ ਕੀਤੀਆਂ ਸੀ ਤਾਂ ਸਿਰਫ ਜਿਹੜੀ ਅਪੁਆਇੰਟਮੈਂਟ ਹੈ 28 ਤਰੀਕ ਨੂੰ ਹੀ ਬੁੱਕ ਹੋ ਰਹੀ ਹੈ ਯਾਨੀ ਕਿ ਫਰਾਈਡੇ ਨੂੰ ਜੋ ਕਿ ਮੀਨਸ ਕੈਲੰਡਰ ਦੇ ਅਕੋਰਡਿੰਗਲੀ ਅਸੀਂ ਦੇਖੀਏ ਜੇ ਅੱਜ ਦਾ ਕੈਲੰਡਰ ਦੇਖਦਾ ਹਾਂ ਤਾਂ ਫਰਾਈਡੇ ਹੈ ਉਸ ਦਿਨ ਇੱਥੇ ਮੈਂ ਟਾਈਮ ਸਲੋਟਸ ਦੇਖਦਾ ਹਾਂ ਇੱਥੇ 12 ਤੋਂ 1 PM ਆ ਰਿਹਾ ਹੈ ਅਤੇ ਮੈਂ ਇੱਥੇ ਕੀ ਕਰਦਾ ਹਾਂ ਜਿਹੜੀ ਵੀ ਸਲੋਟ ਤੁਹਾਨੂੰ ਚੰਗੀ ਲੱਗਦੀ ਹੈ 12 ਤੋਂ 1 1 ਤੋਂ 2 2 ਤੋਂ 3 ਇਸ ਤੋਂ ਇਲਾਵਾ ਤੁਸੀਂ ਦੇਖਿਆ ਸੀ ਪਿੱਛੇ 9 ਵਾਲੀਆਂ ਵੀ ਸਲੋਟਸ ਆ ਰਹੀਆਂ ਸੀ ਉਹਨਾਂ ਦੇ ਵਿੱਚ ਵੀ ਕੀ ਕਰ ਸਕਦੇ ਹੋ ਬੁਕਿੰਗ ਕਰ ਸਕਦੇ ਹੋ ਅਤੇ ਇੱਥੇ ਮੈਂ ਕਲਿੱਕ ਕਰਦਾ ਹਾਂ ਕੀ ਕਹਿੰਦਾ ਸਿਰਫ ਸਬਮਿਟ ਕਰਦਾ ਹਾਂ ਤਾਂ ਮੇਰੀ ਅਪੁਆਇੰਟਮੈਂਟ ਜਿਹੜੀ ਹੈ ਬੁੱਕ ਹੋ ਜਾਏਗੀ ਅਤੇ ਉਹ ਮੈਨੂੰ ਅਪੁਆਇੰਟਮੈਂਟ ਵਾਲੇ ਪੇਜ 'ਤੇ ਲੈ ਜਾਏਗਾ ਇੱਥੇ ਆਪਾਂ ਸ਼ੋ ਅਪੁਆਇੰਟਮੈਂਟ 'ਤੇ ਖੁਦ ਕਲਿੱਕ ਕਰਕੇ ਦੇਖਣਾ ਹੈ ਕਿਉਂਕਿ ਮੈਂ ਪਹਿਲਾਂ ਵੀ ਬੁਕਿੰਗ ਕੈਂਸਲ ਕਰਕੇ ਦੇਖੀਆਂ ਸੀ ਅਤੇ ਤੁਸੀਂ ਦੇਖ ਸਕਦੇ ਹੋ ਇੱਥੇ 2 ਬੁਕਿੰਗ ਉਹ ਕੈਂਸਲ ਦਿਖਾ ਰਿਹਾ ਹੈ ਅਤੇ ਇੱਕ ਬੁਕਿੰਗ ਕੀ ਦਿਖਾ ਰਿਹਾ ਹੈ ਰਜਿਸਟਰਡ ਦਿਖਾ ਰਿਹਾ ਹੈ ਅਤੇ ਤੁਸੀਂ ਜੇ ਕੈਂਸਲ ਕਰਨਾ ਚਾਹੁੰਦੇ ਹੋ ਆਰਾਮ ਦੇ ਨਾਲ ਇੱਥੇ ਕੈਂਸਲ 'ਤੇ ਜਾ ਕੇ ਤੁਸੀਂ ਸਬਮਿਟ ਕਰ ਸਕਦੇ ਹੋ ਅਤੇ ਤੁਹਾਡੀ ਜਿਹੜੀ ਅਪੁਆਇੰਟਮੈਂਟ ਹੈ ਇੱਥੋਂ ਕੀ ਹੋ ਜਾਏਗੀ ਕੈਂਸਲ ਹੋ ਜਾਏਗੀ ਅਤੇ ਤੁਸੀਂ ਸ਼ੋ ਅਪੁਆਇੰਟਮੈਂਟ ਦੇ ਵਿੱਚ ਜਾ ਕੇ ਦੇਖੋਗੇ ਤਾਂ ਸਾਰੀਆਂ ਅਪੁਆਇੰਟਮੈਂਟਸ ਉਹ ਕੈਂਸਲ ਦਿਖਾ ਰਿਹਾ ਹੈ ਅਤੇ ਹੋਰ ਗੱਲਾਂ ਦਾ ਵੀ ਜਿਹਨਾਂ ਦਾ ਧਿਆਨ ਰੱਖਣਾ ਹੈ ਉਹ ਇੱਥੇ ਤੁਸੀਂ ਇੰਸਟਰਕਸ਼ਨਸ ਲਿਖੀਆਂ ਹੋਈਆਂ ਨੇ ਜੋ ਤੁਹਾਨੂੰ ਨਾਲ ਲੈ ਕੇ ਜਾਣੀਆਂ ਪੈਣੀਆਂ ਨੇ ਇਸ ਚੀਜ਼ਾਂ ਜਿੱਦਾਂ ਲਿਖਿਆ ਓਰੀਜਨਲ ਪਾਸਪੋਰਟ ਤੁਹਾਡਾ ਚਾਹੀਦਾ ਨਾਲ ਆਧਾਰ ਕਾਰਡ ਦੀ ਲੋੜ ਪਏਗੀ ਐਂਡ ਇੱਕ ਪ੍ਰਿੰਟਡ ਕਾਪੀ ਤੁਹਾਡੇ ਵੈਕਸੀਨੇਸ਼ਨ ਸਰਟੀਫਿਕੇਟ ਦੀ ਠੀਕ ਹੈ ਤੁਹਾਡੇ ਪਲੱਸ ਪਾਸਪੋਰਟ ਦੀ ਵੀ ਫਰੰਟ ਅਤੇ ਬੈਕ ਸਾਈਡ ਦੀ ਕਾਪੀ ਵੀ ਤੁਹਾਨੂੰ ਲੋੜ ਪਏਗੀ ਜਿੱਦਾਂ ਤੁਹਾਡੇ ਸਾਹਮਣੇ ਹੀ ਲਿਖਿਆ ਹੋਇਆ ਹੈ 3 ਕਾਪੀਜ਼ ਦੀ ਲੋੜ ਪੈਣਗੀ ਉਹਦੀ ਤੁਹਾਡੇ ਸਾਹਮਣੇ ਹੈ ਬਲੈਕ ਐਂਡ ਵਾਈਟ ਉਹਦੀ ਔਰ ਸਿਰਫ ਜੋ ਸਪੈਸੀਫਾਈ ਟਾਈਮ ਸਲੋਟ ਹੈ ਮੀਨਸ ਜਿੱਦਾਂ ਮੈਂ 12 ਤੋਂ 1 ਬੁੱਕ ਕਰਾਇਆ ਸੀ ਤਾਂ 12 ਤੋਂ 1 ਵਿੱਚ ਹੀ ਜਾਣਾ ਹੈ ਠੀਕ ਹੈ ਐਂਡ ਬੈੱਡਸ਼ੀਟ ਆਪਣੀ ਲੈ ਕੇ ਜਾਣੀ ਹੈ ਇੱਕ ਜਿੱਦਾਂ ਉਹਨਾਂ ਨੇ ਲਿਖਿਆ ਹੋਇਆ ਹੈ ਕੋਈ ਅਟੈਂਡੈਂਟ ਨਹੀਂ ਨਾਲ ਜਾਏਗਾ ਅੰਦਰ ਠੀਕ ਹੈ ਮਾਸਕ ਲੈ ਕੇ ਜਾਣਾ ਹੈ ਹਮੇਸ਼ਾ ਪਾ ਕੇ ਰੱਖਣਾ ਹੈ ਪਹਿਲਾਂ ਜੇ ਤੁਹਾਨੂੰ ਫੀਵਰ ਹੈ ਜਾਂ ਕਫ ਹੈ ਤਾਂ ਤੁਹਾਨੂੰ ਕਾਲ ਕਰਨਾ ਪਏਗਾ ਇਸ ਤੋਂ ਇਲਾਵਾ ਐਡਰੈਸ ਹੈ ਜੇ ਕੈਂਸਲੇਸ਼ਨ ਤੁਸੀਂ
फोन तो करवाना चाहते हो या होर किसी तरह की तुम्हें हेल्प की लड़ है तो तुम इन नंबर से भी कॉल कर सकते हो। तो उम्मीद करता तुम्हें सारी प्रोसैस समझ आ गई होगी। जो तुम्हें मेरी यह वीडियो वधिया लगी होगी तो इस वीडियो में लाइक एंड शेयर जरूर करना, इस चैनल को सबसक्राइब करना ना भूलना दोस्तों। धन्यवाद।